ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਲੂਈ ਸਿੰਘ ਹੈ, ਨਿਊਜ਼ੀਲੈਂਡ ਤੋਂ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ ਅਤੇ ਘਰ ਪਰਿਵਾਰ ਸਭ ਠੀਕ ਨੇ। ਇਸ ਟਾਈਮ 7 ਵਜੇ ਸਵੇਰੇ ਨੂੰ ਅਤੇ ਮੌਸਮ ਬਹੁਤ ਵਧੀਆ ਅੱਜ। ਦੇਖੋ ਜੀ, ਮੈਂ ਆਪਣਾ ਮੋਵਰ ਉੱਠਿਆ। ਇਸ ਸਵੇਰੇ ਨੂੰ ਪਹਿਲਾਂ ਮੈਂ ਹੋਰ ਮੂਵਿੰਗ ਕਰਾਂਗਾ। ਅਗਲੇ ਖੇਤ 'ਤੇ ਜਾ ਰਿਹਾ ਹਾਂ ਹੋਰ ਮੋਵਿੰਗ ਕਰਨ ਵਾਸਤੇ, ਪਰ ਇੱਕ ਵਾਰੀ ਹੋਰ ਮੇਰਾ ਟਰੈਕਟਰ ਦਾ ਟਾਇਰ ਪੰਕਚਰ ਹੋ ਗਿਆ। ਉਸ ਕਰਾਇਆ ਹੋਰ ਹਵਾ ਭਰ ਰਿਹਾ ਹੈ ਟਾਇਰ ਵਿੱਚ। ਔਸਕਰ ਮੈਨੂੰ ਪਿਕ ਕੀਤਾ। ਮੈਂ ਆਪਣਾ ਘਰ ਵਾਪਸ ਜਾ ਰਿਹਾ ਹਾਂ ਗੱਡੀ ਲੈਣ ਲਈ। ਫਿਰ ਉਸ ਤੋਂ ਬਾਅਦ ਮੈਂ ਆਪਣਾ ਮੇਨ ਯਾਦ 'ਤੇ ਜਾ ਰਿਹਾ ਹਾਂ। ਮੈਂ ਹੋਰ ਸੀਡ ਟ੍ਰੀਟਮੈਂਟ ਬਣਾਵਾਂਗਾ ਕਿਉਂਕਿ ਪਾਪਾ ਦੁਪਹਿਰ ਨੂੰ ਡਰਿਲਿੰਗ ਕਰਨ ਜਾ ਰਹੇ ਹਾਂ। ਹੁਣ ਮੈਂ ਆਪਣੇ ਪਿੰਡ 'ਤੇ ਜਾ ਰਿਹਾ ਹਾਂ ਬੀਜ ਦਾ ਟ੍ਰੀਟਮੈਂਟ ਵਾਸਤੇ। ਪਹੁੰਚ ਗਿਆ ਜੀ ਪਿੰਡ ਵਿੱਚ ਬੀਜ ਦਾ ਟ੍ਰੀਟਮੈਂਟ ਸੈਂਟਰ 'ਤੇ। G'day Tristan. How are you? Good. बीच मेरे कॉल हो। चलिए वापस। देखो जी, ਇਹ ਆਪਣਾ ਮੇਨ ਰੋਡ ਹੈ ਜੀ। ਕੰਸਟਰਕਸ਼ਨ ਹੋ ਰਿਹਾ ਹੈ। The road was a little undulating and quite bumpy before, but now it's going to be a lot better and a lot more smooth to drive and safer. देखो जी, पापा जी बीज की बिजाई कर रहे हैं। आ गया पापा जी। Hi Dad. How are you? Thank you. ਹੁਣ ਆ ਦੋ 500 ਟਨ ਸਾਈਲੋ ਖਾਲੀ ਹੈ ਜੀ। ਹੁਣ ਬਸ ਇੱਕ ਹੋਰ ਹੈ ਤੇ ਉਸ ਸਾਈਲੋ ਵਿੱਚ ਕਣਕ ਹੈ ਜੀ। ਪਰ ਇਸ ਕਣਕ ਜਾਨਵਰ ਭੋਜਨ ਲਈ ਨਹੀਂ ਹੈ ਜੀ। ਇਸ ਕਣਕ ਹਿਊਮਨ ਕੰਜ਼ੰਪਸ਼ਨ ਵਾਸਤੇ। ਸੋ ਫੀਡ ਵੀਟ ਨਹੀਂ ਹੈ, ਮਿਲਿੰਗ ਵੀਟ ਹੈ। ਸੋ ਹੁਣ ਮੈਂ ਇਸ ਕਣਕ ਟ੍ਰਾਂਸਫਰ ਕਰਾਂਗਾ। ਮੈਂ ਸਾਰੇ ਛੋਟੇ ਸਾਈਲੋਜ਼ ਵਿੱਚ ਰੱਖਾਂਗਾ। ਮੈਂ ਇਸ ਕੰਮ ਕਰ ਰਿਹਾ ਹੈ ਕਿਉਂਕਿ ਅਗਲੇ ਹਫਤੇ ਬਹੁਤ ਸਾਰੇ ਟਰੱਕ ਆ ਰਹੇ ਹੈ ਕਣਕ ਚੱਕਣ ਵਾਸਤੇ ਅਤੇ ਇੱਕ ਸਾਈਲੋ ਇੱਕ ਟਰੱਕ ਲੋਡ ਕਰ ਸਕਦਾ। ਜਦੋਂ ਟਰੱਕ ਪਹੁੰਚਦਾ ਮੈਂ ਇਸ ਔਗਰ ਥੱਲੇ ਰੱਖ ਸਕਦਾ, ਫਿਰ ਇੱਕ ਟਰੱਕ ਇੱਕ ਸਾਈਲੋ ਤੱਕ ਕਣਕ ਲੈ ਸਕਦਾ।
ਹੁਣ ਮੈਂ ਵੱਡਾ ਔਗਟ ਇੱਕ ਛੋਟਾ ਸਾਈਲੋ ਵਿੱਚ ਰੱਖਿਆ। Just put the big auger in the silo and going to unload the truck now. ਹੁਣ ਮੈਂ ਕਣਕ ਦਾ ਟ੍ਰਾਂਸਫਰ ਸ਼ੁਰੂ ਕਰਾਂਗਾ। ਇਸ ਟਰੈਕਟਰ ਦਾ ਇੰਜਨ ਓਵਰਹੀਟ ਹੋ ਗਿਆ ਜੀ, ਸੋ ਮੈਂ ਪਾਣੀ ਇੰਜਨ ਵਿੱਚ ਪਾਇਆ ਸੀ। ਹੁਣ ਹੋਰ ਕਣਕ ਇਸ ਸਾਈਲੋ ਵਿੱਚ ਰੱਖ ਰਿਹਾ ਹੈ ਜੀ। ਬਹੁਤ ਜ਼ਿਆਦਾ ਗਰਮੀ ਹੁਣ। ਗੁੱਡ ਮਾਰਨਿੰਗ ਜੀ। ਉਸ ਕਿਤੇ ਘਰ ਆ ਗਿਆ ਮੈਂ। ਮਾਰਨਿੰਗ ਸੈਲ। ਅਸੀਂ ਟਰੈਕਟਰ ਚਾਹੀਦਾ ਹੈ ਇਸ ਕੰਮ ਵਾਸਤੇ। ਹੁਣ ਮੈਨੂੰ ਥੋੜ੍ਹਾ ਪਾਣੀ ਰੇਡੀਏਟਰ ਵਿੱਚ ਪਾਵਾਂਗਾ ਕਿਉਂਕਿ ਕੱਲ੍ਹ ਇੰਜਨ ਬਹੁਤ ਜ਼ਿਆਦਾ ਗਰਮ ਹੋਇਆ ਸੀ। Oscar's just going to blow down the radiator. Oscar radiator ਨੂੰ ਸਾਫ਼ ਕਰਾਂਗਾ, ਫਿਰ ਅਸੀਂ ਜਾ ਰਹੇ ਹਾਂ। ਪਾਪਾ ਜੀ ਆ ਗਿਆ। ਅਸੀਂ ਪਾਪਾ ਜੀ ਨੂੰ ਬੁਲਾਇਆ ਕਿਉਂਕਿ ਇੱਕ ਅਜੀਬ ਸਮੈਲ ਆ ਰਿਹਾ ਹੈ ਇੰਜਨ ਤੋਂ। ਸੋ ਪਾਪਾ ਜੀ ਆ ਗਿਆ। ਪਹੁੰਚ ਗਿਆ ਅਸੀਂ ਖੇਤ ਵਿੱਚ। You can see what we're going to pick up. ਇੱਥੋਂ ਤੁਸੀਂ ਸਾਰੇ ਬੇਲਸ ਦੇਖ ਸਕਦੇ ਹੋ। ਥੋੜਾ ਹੋਰ ਉੱਠਿਆ। ਹੋ ਗਿਆ ਇੱਥੇ ਜੀ। ਅਸੀਂ ਸਾਰੇ ਬੇਲਸ ਉੱਠੇ ਰੱਖਿਆ। ਹੁਣ ਮੈਂ ਕੱਲ੍ਹ ਇੱਕ ਹੋਰ ਖੇਤ 'ਤੇ ਜਾ ਰਿਹਾ ਹਾਂ ਇਸ ਹੋਰ ਕੰਮ ਵਾਸਤੇ। ਚਲੋ ਚਲੀਏ। ਹੋ ਗਿਆ ਜੀ। ਚਲੋ ਜੀ, ਦੈਟਸ ਇਟ ਫॉर ਦਿਸ ਵੀਕ। ਮੈਨੂੰ ਉਮੀਦ ਹੈ ਕਿ ਤੁਸੀਂ ਇੰਜੋਏ ਕੀਤਾ। ਅਗਲੇ ਵਲੌਗ ਵਿੱਚ ਮਿਲਦੇ ਹਾਂ, ਠੀਕ ਹੈ ਜੀ। ਗੁਰੂ ਸਾਹਿਬ ਤੁਹਾਡੇ ਸਾਰਿਆਂ 'ਤੇ ਮਿਹਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।